ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ, ਕੀ ਹਾਲ ਚਾਲ ਸਾਰੇ ਭੈਣ ਭਰਾਵਾਂ ਦੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਵੀਡੀਓ ਤਾਂ ਵੈਸੇ ਮੈਂ ਅੱਜ ਕਿਸੇ ਹੋਰ ਟੌਪਿਕ ਤੇ ਬਣਾਉਣੀ ਸੀ, ਪਰ ਮੈਂ ਸ਼ਾਰਟਸ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਵੀਡੀਓਜ਼ ਆਈ, ਇੱਕ ਇੰਡੀਅਨ ਮੋਟੀਵੇਸ਼ਨਲ ਸਪੀਚ ਕਰਦਾ ਬੰਦਾ, ਉਹਦੀ ਵੀਡੀਓ ਆਈ ਸੀ, ਤੇ ਉਹਨੇ ਕੁਝ ਇਸ ਤਰ੍ਹਾਂ ਦੇ ਅਲਫਾਜ਼ ਅਦਾ ਕੀਤੇ ਸੀ, ਇਸ ਤਰ੍ਹਾਂ ਦੇ ਵਰਡ ਗਏ ਹੋਏ ਸੀ ਕਿ ਮਹਾਰਾਜਾ ਰਣਜੀਤ ਸਿੰਘ ਕੋਲ ਪਾਵਰ ਵੀ ਸੀ, ਪੈਸਾ ਵੀ ਸੀ, ਸਪਾਈ ਵੀ ਸੀ, ਤੋਪਾਂ ਵੀ ਸੀ, ਵੈਪਨ ਵੀ ਸੀ, ਉਹਨੇ ਈਸਟ ਇੰਡੀਆ ਕੰਪਨੀ 'ਤੇ ਅਟੈਕ ਕਿਉਂ ਨਹੀਂ ਕੀਤਾ, ਕਿਉਂ ਨਹੀਂ ਤੋਪਾਂ ਚਲਾਈਆਂ? ਅਤੇ ਜੇ ਮੈਂ ਇਹੀ ਸਵਾਲ ਅੱਜ ਇੰਡੀਅਨ ਗਵਰਨਮੈਂਟ ਕੋਲੋਂ ਕਰਾਂ ਕਿ ਤੁਹਾਡੇ ਕੋਲ ਮਿਜ਼ਾਈਲ ਵੀ ਆ, ਪੈਸਾ ਵੀ ਆ, ਐਟਮੀ ਤਾਕਤ ਵੀ ਆ, ਫੌਜਾਂ ਵੀ ਆ, ਤੁਸੀਂ ਮਤਲਬ ਚੈਲੰਜ ਕਰਦੇ ਕਿ ਸਾਡੇ ਕੋਲ ਬਿਹਤਰੀਨ ਕਿਸਮ ਦੇ ਕਮਾਂਡੋਜ਼ ਆ, ਇਹ ਸਾਰਾ ਕੁਝ ਹੋਣ ਦੇ ਬਾਵਜੂਦ ਤੁਹਾਨੂੰ ਪਤਾ ਕਿ ਚਾਈਨਾ ਤੁਹਾਡਾ ਸਾਰਿਆਂ ਤੋਂ ਵੱਡਾ ਦੁਸ਼ਮਣ ਆ, ਤੁਸੀਂ ਚਾਈਨਾ 'ਤੇ ਅਟੈਕ ਕਿਉਂ ਨਹੀਂ ਕਰਦੇ? ਸਵਾਲ ਖੜਾ ਹੋ ਜਾਏਗਾ। ਤਾਂ ਮਿੱਤਰੋ, ਮੇਰੇ ਕੋਲ ਜਿੰਨਾ ਨੌਲੇਜ ਆ, ਮੇਰੇ ਕੋਲ ਜਿੰਨਾ ਗਿਆਨ ਆ, ਮੈਂ ਅੱਜ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਈਸਟ ਇੰਡੀਆ ਕੰਪਨੀ 'ਤੇ ਅਟੈਕ ਕਿਉਂ ਨਹੀਂ ਕੀਤਾ, ਸਟਾਰਟ ਤੋਂ ਲੈ ਕੇ ਐਂਡ ਤੱਕ। ਅਗਰ ਵੀਡੀਓ ਥੋੜ੍ਹੀ ਲੌਂਗ ਹੋ ਗਈ ਤਾਂ ਮੈਂ ਇਹਦਾ ਨੈਕਸਟ ਪਾਰਟ ਵੀ ਬਣਾ ਦੂੰਗਾ, ਤੁਸੀਂ ਕਮੈਂਟ ਕਰਕੇ ਦੱਸਿਓ ਅਗਰ ਇਹਦਾ ਨੈਕਸਟ ਪਾਰਟ ਬਣਾਉਣਾ ਹੋਇਆ। ਤਾਂ ਮਿੱਤਰੋ, ਗੱਲ ਹੈ 13 ਨਵੰਬਰ 1780 ਦੀ, ਜਦੋਂ ਗੁਜਰਾਂਵਾਲੇ ਸ਼ਹਿਰ ਜਿਹੜਾ ਅੱਜ ਲਹਿੰਦੇ ਪੰਜਾਬ ਦੇ ਵਿੱਚ ਪੈਂਦਾ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ। ਔਰ ਤੁਸੀਂ ਮੰਨੋਗੇ ਕਿ 1799 ਦੇ ਵਿੱਚ, ਯਾਨੀ ਕਿ ਸਿਰਫ 19-20 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਲਾਹੌਰ ਫਤਿਹ ਕਰ ਲਿਆ ਸੀ। ਅਗਰ ਡੇਟ ਦੇਖੀ ਜਾਵੇ ਤਾਂ 5 ਐਸੇ ਸ਼ਹਿਰ ਆ, ਇਸ ਤੋਂ ਇਲਾਵਾ ਵੀ ਉਹਨਾਂ ਨੇ ਬਹੁਤ ਹੋਰ ਵੀ ਇਲਾਕੇ ਜਿਹੜੇ ਉਹਨਾਂ ਨੇ ਫਤਿਹ ਕੀਤੇ ਬਹੁਤ ਜ਼ਿਆਦਾ, ਪਰ 5 ਸ਼ਹਿਰ ਗੜ੍ਹ ਮੰਨੇ ਜਾਂਦੇ, ਜਿਹਦੇ ਵਿੱਚ ਲਾਹੌਰ, ਅੰਮ੍ਰਿਤਸਰ, ਪਿਸ਼ਾਵਰ, ਮੁਲਤਾਨ ਔਰ ਕਸ਼ਮੀਰ, ਇਹ 5 ਸ਼ਹਿਰ ਯਾਨੀ ਕਿ 5 ਇਲਾਕੇ ਜਿਹੜੇ ਆ ਮੇਨ ਮੰਨੇ ਜਾਂਦੇ ਸੀ, ਗੜ੍ਹ ਮੰਨੇ ਜਾਂਦੇ ਸੀ ਜਿਹੜੇ ਉਹਨਾਂ ਨੇ ਫਤਿਹ ਕੀਤੇ। ਜੇ ਅਗਰ ਆਪਾਂ ਗੱਲ ਕਰੀਏ ਤਾਂ 1799 ਦੇ ਵਿੱਚ ਲਾਹੌਰ ਫਤਿਹ ਕੀਤਾ, 1802 ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਫਤਿਹ ਕੀਤਾ, 1818 ਦੇ ਵਿੱਚ ਉਹਨਾਂ ਨੇ ਮੁਲਤਾਨ ਫਤਿਹ ਕੀਤਾ, 1819 ਦੇ ਵਿੱਚ ਉਹਨਾਂ ਨੇ ਕਸ਼ਮੀਰ ਫਤਿਹ ਕੀਤਾ, ਔਰ 1834 ਦੇ ਵਿੱਚ ਉਹਨਾਂ ਨੇ ਪਿਸ਼ਾਵਰ ਫਤਿਹ ਕੀਤਾ। ਹੁਣ ਮਿੱਤਰੋ, ਗੱਲ ਇਹ ਸੀ ਕਿ ਉਹਨਾਂ ਦੀ ਫੌਜ ਦੇ ਵਿੱਚ ਨਾ ਸਿਰਫ ਸਿੱਖ ਸੀ ਬਲਕਿ ਮੁਸਲਮਾਨ, ਕ੍ਰਿਸਚਨ ਔਰ ਹਿੰਦੂ ਵੀ ਸ਼ਾਮਿਲ ਸੀ। ਇੱਕ ਅੰਦਾਜ਼ੇ ਦੇ ਮੁਤਾਬਕ ਦੱਸਿਆ ਜਾਂਦਾ ਕਿ ਉਹਨਾਂ ਦੀ ਫੌਜ ਦੇ ਵਿੱਚ 30-40% ਮੁਸਲਮਾਨ ਸੀ। ਲਾਹੌਰ ਫਤਿਹ ਕਰਨ ਤੋਂ ਪਹਿਲਾਂ ਪੰਜਾਬ ਦੇ ਮੁਖਤਲਿਫ ਇਲਾਕਿਆਂ ਦੇ ਵਿੱਚ ਮਿਸਲਸ ਦਾ ਸਿਸਟਮ ਚੱਲਦਾ ਹੁੰਦਾ ਸੀ। ਮਿਸਲਸ ਦਾ ਸਿਸਟਮ ਹੁੰਦਾ ਸੀ ਕਿ ਪੰਜਾਬ ਦੇ ਜਿਹੜੇ ਮੁਖਤਲਿਫ ਇਲਾਕੇ ਹੁੰਦੇ ਸੀ, ਇਹਦੇ ਵਿੱਚ ਛੋਟੇ ਛੋਟੇ ਸਰਦਾਰ ਹੁੰਦੇ ਸੀ ਜਿਹੜੇ ਇੱਕ ਦੂਸਰੇ ਨਾਲ ਬੜੀ ਤਾਲਮੇਲ ਰੱਖਦੇ ਸੀ। ਜਦੋਂ ਜ਼ਰੂਰਤ ਪੈਂਦੀ ਸੀ, ਕੋਈ ਬੰਦਾ ਬਾਹਰੋਂ ਆ ਕੇ ਅਟੈਕ ਕਰਦਾ ਸੀ ਅਤੇ ਇੱਕ ਦੂਸਰੇ ਦੀ ਹੈਲਪ ਕਰਦੇ ਸੀ। ਇਹ ਜਿਹੜਾ ਸਿਸਟਮ ਆ, 1765 ਦੇ ਵਿੱਚ ਜੱਸਾ ਸਿੰਘ ਆਹਲੋਵਾਲੀਆ ਨੇ ਚਲਾਇਆ ਸੀ ਇਹ ਸਿਸਟਮ। ਇਹਦੇ ਵਿੱਚ ਇਹ ਹੁੰਦਾ ਸੀ ਵੀ ਉਹਨਾਂ ਦੇ ਦੀਗਰ ਮਾਮਲਾਤ 'ਤੇ ਤਾਂ ਛੋਟੀਆਂ ਮੋਟੀਆਂ ਲੜਾਈਆਂ ਆਪਸ 'ਚ ਹੁੰਦੀਆਂ ਰਹਿੰਦੀਆਂ ਸੀ ਇਹਨਾਂ ਸਰਦਾਰਾਂ ਦੀਆਂ, ਪਰ ਜਦੋਂ ਕੋਈ ਬਾਹਰੋਂ ਕੋਈ ਤਾਕਤ ਹੁੰਦੀ ਸੀ ਤਾਂ ਸਾਰੇ ਇਕੱਠੇ ਹੋ ਜਾਂਦੇ ਸੀ। ਇਸ ਤੋਂ ਇਲਾਵਾ ਤੁਸੀਂ ਤੁਹਾਨੂੰ ਇਹ ਵੀ ਦੱਸਦਾ ਚੱਲਾਂ ਕਿ ਅਹਿਮਦ ਸ਼ਾਹ ਦੁਰਰਾਨੀ ਔਰ ਯੂਸਫ ਖਾਨ ਪਠਾਨ, ਜਿਨ੍ਹਾਂ ਦੀ ਬੇਸ ਅਫਗਾਨਿਸਤਾਨ ਤੋਂ ਲੱਗਦੀ ਸੀ, ਉਹਨਾਂ ਨੇ ਵੀ ਕਈ ਵਾਰੀ ਇਹਨਾਂ 'ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਉਹਨਾਂ ਨੂੰ ਹਰਾ ਦਿੱਤਾ। ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਮੁਖਤਲਿਫ ਇਲਾਕਿਆਂ 'ਤੇ ਕਬਜ਼ਾ ਕੀਤਾ ਅਤੇ ਇਹ ਸਾਰੇ ਜਿਹੜਾ ਸਰਦਾਰੀ ਸਿਸਟਮ ਸੀ ਇਹਨਾਂ ਦੇ ਨਾਲ ਅਟੈਚ ਹੋ ਗਿਆ, ਲੇਕਿਨ ਉਹਨਾਂ ਨੇ ਲਾਹੌਰ ਨੂੰ ਵੈਲ ਡਿਵੈਲਪਡ ਸਿਟੀ ਯਾਨੀ ਕਿ ਇੱਕ ਬਹੁਤ ਜ਼ਬਰਦਸਤ ਕਿਸਮ ਦਾ ਨਿਜ਼ਾਮ ਬਣਾਇਆ, ਕਿਉਂਕਿ ਉਹਨਾਂ ਨੇ ਲਾਹੌਰ ਨੂੰ ਹੀ ਆਪਣੀ ਬੇਸ ਬਣਾ ਲਿਆ ਸੀ, ਲਾਹੌਰ ਨੂੰ ਬਹੁਤ ਜ਼ਬਰਦਸਤ। ਹਾਂ, ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਚੱਲਾਂ ਕਿ ਜਿਹੜੇ ਵੀ ਸਿੱਖ, ਮੁਸਲਮਾਨ, ਹਿੰਦੂ ਜਾਂ ਕ੍ਰਿਸਚਨ ਉਹਨਾਂ ਦੀ ਫੌਜ ਦੇ ਵਿੱਚ ਸ਼ਾਮਲ ਸੀ, ਉਹਨਾਂ ਦੀਆਂ ਤਨਖਾਹਾਂ ਦੀ ਔਰ ਉਹਨਾਂ ਦੀ ਟ੍ਰੇਨਿੰਗ ਦੀ ਬੜੀ ਜ਼ਬਰਦਸਤ ਕਿਸਮ ਦੀ ਤਵੱਜੋ ਰੱਖਦੇ ਸੀ ਮਹਾਰਾਜਾ ਰਣਜੀਤ ਸਿੰਘ। ਔਰ ਤੁਹਾਨੂੰ ਪਤਾ ਕਿ ਸਿਰਫ 21-22 ਸਾਲ ਦੀ ਉਮਰ ਦੇ ਵਿੱਚ ਪੰਜਾਬ ਦਾ ਮਹਾਰਾਜਾ ਹੋਣ ਦਾ ਲਕਮ ਮਿਲ ਗਿਆ ਸੀ, ਉਹਨਾਂ ਨੂੰ ਨਾਮ ਮਿਲ ਗਿਆ ਸੀ ਮਹਾਰਾਜਾ ਹੋਣ ਦਾ। ਯਾਨੀ ਕਿ ਸੋਚ ਸਕਦੇ ਹਾਂ ਤੁਸੀਂ, 21-22 ਸਾਲ ਦਾ ਇੱਕ ਯੰਗ ਲੜਕਾ ਹੁੰਦਾ ਬਿਲਕੁਲ। ਇਹਦੀ ਵਜ੍ਹਾ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਨਾ ਸਿਰਫ ਫਿਜ਼ੀਕਲੀ ਫਿੱਟ ਸੀ ਬਲਕਿ ਮੈਂਟਲੀ ਤੌਰ 'ਤੇ ਵੀ ਬਹੁਤ ਸਟਰੋਂਗ ਸੀ। ਯਾਨੀ ਕਿ ਤੁਸੀਂ ਕਹਿ ਸਕਦੇ ਕਿ ਇੱਕ ਬੈਸਟ ਕਮਾਂਡਰ ਦੇ ਤੌਰ 'ਤੇ ਉਹ ਕਮਾਂਡ ਕਰਦੇ ਹੁੰਦੇ ਸੀ। ਹੁਣ ਤੁਹਾਨੂੰ ਮੈਂ ਇਹ ਵੀ ਦੱਸਦਾ ਚੱਲਾਂ ਕਿ ਈਸਟ ਇੰਡੀਆ ਕੰਪਨੀ ਦਾ ਅਟੈਕ ਉਹਨਾਂ ਨੇ ਕਿਉਂ ਨਹੀਂ ਕੀਤਾ। ਈਸਟ ਇੰਡੀਆ ਕੰਪਨੀ, ਕਿਉਂਕਿ ਉਹਨਾਂ ਨੇ ਆਪਣੇ ਪੈਰ ਜਮਾਉਣੇ ਸ਼ੁਰੂ ਹੋਏ, ਔਰ ਸਭ ਤੋਂ ਜ਼ਿਆਦਾ ਉਹ ਸਟਰੋਂਗ ਸੀ ਈਸਟ ਇੰਡੀਆ ਕੰਪਨੀ ਬੰਗਾਲ ਦੇ ਵਿੱਚ, ਜਿਹਨੂੰ ਆਪਾਂ ਵੈਸਟ ਬੰਗਾਲ ਜਾਂ ਦੂਸਰਾ ਬੰਗਾਲ ਕਹਿ ਦਈਏ। ਅਤੇ ਈਸਟ ਇੰਡੀਆ ਕੰਪਨੀ ਜਿਹੜੀ ਆ, ਉਹਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਹੁਤ ਸਟਰੋਂਗ ਆ, ਬਹੁਤ ਤਾਕਤਵਰ ਆ, ਇਸ ਕਰਕੇ ਉਹਨਾਂ ਨੇ ਅਟੈਕ ਹੀ ਨਹੀਂ ਕੀਤਾ ਪੰਜਾਬ 'ਤੇ, ਜਾਂ ਅਟੈਕ ਕਰਨ ਦਾ ਸੋਚਿਆ ਹੀ ਨਹੀਂ ਸੀ। ਕਿਉਂਕਿ ਮਹਾਰਾਜਾ ਰਣਜੀਤ ਸਿੰਘ, ਤੁਹਾਨੂੰ ਪਤਾ ਕਿ ਜਦੋਂ ਇੱਕ ਜਗ੍ਹਾ 'ਤੇ ਇੱਕ ਸਲਤਨਤ ਕਾਇਮ ਹੋ ਜਾਂਦੀ ਆ, ਅਤੇ ਉਹਦੀ ਡਿਵੈਲਪ ਵਾਸਤੇ ਵੀ ਟਾਈਮ ਚਾਹੀਦਾ ਹੁੰਦਾ। ਲਾਜ਼ਮੀ ਨਹੀਂ ਹਰ ਗੱਲ ਦਾ ਇਲਾਜ ਜੰਗ ਨਹੀਂ ਹੁੰਦਾ। ਜਿੱਦਾਂ ਹੁਣ ਤੁਹਾਨੂੰ ਪਤਾ ਕਿ ਇੰਡੀਆ ਅੱਜ ਕੱਲ੍ਹ ਉੱਦਾਂ ਦਾ ਚਾਈਨਾ ਨੂੰ ਕਹਿੰਦਾ ਸਾਡਾ ਸਾਰਿਆਂ ਤੋਂ ਵੱਡਾ ਦੁਸ਼ਮਣ ਆ, ਅਤੇ ਉੱਦਾਂ ਉਹਨਾਂ ਨਾਲ ਤਜਾਰਤ ਵੀ ਕਰਦੇ ਪਿਆ, ਸਾਰਾ ਸਿਸਟਮ ਚੱਲਦਾ ਪਿਆ, ਇਹੋ ਜਿਹੇ ਹੀ ਰੂਲ ਕੋਈ ਮਹਾਰਾਜਾ ਰਣਜੀਤ ਸਿੰਘ, ਤੁਹਾਨੂੰ ਮੈਂ ਅੱਗੇ ਵੀ ਦੱਸ ਕੇ ਹਟਿਆ ਕਿ ਸਿਰਫ ਫਿਜ਼ੀਕਲੀ ਫਿੱਟ ਨਹੀਂ ਸੀ
ਮੈਂਟਲੀ ਤੌਰ ਤੇ ਵੀ ਬਹੁਤ ਸਟਰੋਂਗ ਸੀ ਔਰ ਬੜੇ ਤੁਸੀਂ ਕਹਿ ਸਕਦੇ ਇੱਕ ਉਹ ਸਾਰੀ ਕੁਆਲਿਟੀਆਂ ਜਿਹੜੀਆਂ ਇੱਕ ਬਿਹਤਰੀਨ ਕਮਾਂਡਰ 'ਚ ਹੋਣੀਆਂ ਚਾਹੀਦੀਆਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਸੀ। ਅਤੇ ਇਹ ਸੀ ਅੱਜ ਦੀ ਸ਼ੋਰਟ ਜੀ ਸਟੋਰੀ। ਹਾਂ, ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਜਿੰਨਾ ਦੇਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਪਾਵਰ ਹੈ ਸੀ ਜਾਂ ਉਹ ਸਮਝ ਲਓ ਜ਼ਿੰਦਾ ਸੀ, ਈਸਟ ਇੰਡੀਆ ਕੰਪਨੀ ਨੇ ਪੰਜਾਬ 'ਤੇ ਬਿਲਕੁਲ ਹੀ ਅਟੈਕ ਨਹੀਂ ਕੀਤਾ, ਉਲਟਾ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਲਾਹੌਰ ਬੁਲਾਇਆ, ਉਹਨਾਂ ਦੇ ਨਾਲ ਕਾਰੋਬਾਰ, ਤਜਾਰਤ ਔਰ ਦੋਸਤਾਨਾ ਤਾਲੁਕਾਤ ਬਣਾਏ ਈਸਟ ਇੰਡੀਆ ਕੰਪਨੀ ਨੇ। ਲੇਕਿਨ ਉਹਨਾਂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਕੀ ਹੋਇਆ, ਅਗਰ ਤੁਸੀਂ ਇਹ ਵੀ ਜਾਣਨਾ ਚਾਹੁੰਦੇ ਹੋ ਤਾਂ ਆਪਾਂ ਇੱਕ ਨੈਕਸਟ ਪਾਰਟ ਬਣਾ ਦੇਵਾਂਗੇ ਜਿਹਦੇ ਵਿੱਚ ਤੁਹਾਨੂੰ ਪਤਾ ਚੱਲ ਜੂਗਾ ਕਿ ਉਹਨਾਂ ਤੋਂ ਬਾਅਦ ਵਾਲੀ ਜਿਹੜੀ ਲਾਈਫ ਸੀ ਉਹ ਕਿਸ ਤਰ੍ਹਾਂ ਦੀ ਗੁਜ਼ਰੀ। ਮਿੱਤਰੋ, ਮੇਰੇ ਕੋਲ ਜਿੰਨਾ ਗਿਆਨ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ, ਸ਼ਾਇਦ ਹੋ ਸਕਦਾ ਕਿ ਬਹੁਤ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਇਸ ਗੱਲ ਦਾ ਪਤਾ ਹੋਵੇ, ਅਤੇ ਜੇ ਅਗਰ ਨਹੀਂ ਪਤਾ ਸੀ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਨਵੀਂ ਗੱਲ ਸੁਣਨ ਨੂੰ ਕਿਹੜੀ ਮਿਲੀ ਇਹ ਵੀ ਤੁਸੀਂ ਜ਼ਰੂਰ ਦੱਸਿਓ। ਬਾਕੀ ਮਹਾਰਾਜਾ ਰਣਜੀਤ ਸਿੰਘ ਵਾਕਈ ਸ਼ੇਰੇ ਪੰਜਾਬ ਸੀ ਔਰ ਲਾਹੌਰ ਨੂੰ ਉਹਨਾਂ ਦੇ ਨਾਂ ਤੋਂ ਹੀ ਜਾਣਿਆ ਜਾਂਦਾ। ਅਤੇ ਮਿਲਦੇ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਹੱਸਦੇ ਰਹੋ, ਵੱਸਦੇ ਰਹੋ, ਸੀਨਾ 'ਚ ਤੇਲ ਚੱਲਦੇ ਰਹੋ। ਮੈਂ ਤੁਹਾਡਾ ਆਪਣਾ ਸੰਥਾਲੀ ਵਾਲਾ, ਸ਼ੁਕਰੀਆ।